ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਪ੍ਰਿਤਪਾਲ ਸਿੰਘ ਪਟਿਆਲੇ ਤੋਂ। ਅਸੀਂ ਇੱਕ ਰੈਡ ਸਨੇਕ ਰੈਸਕਿਊ ਕੀਤਾ ਸੀਗਾ, ਜੋ ਤੁਹਾਡੇ ਸਾਹਮਣੇ ਅਸੀਂ ਹੁਣ ਜੰਗਲ ਦੇ ਵਿੱਚ ਰਿਲੀਜ਼ ਕਰਾਂਗੇ। ਕਿਤੇ ਇਸ ਤਰ੍ਹਾਂ ਦਾ ਸੱਪ ਆਉਂਦਾ ਹੈ, ਇਹਦੀ ਤੁਹਾਨੂੰ ਪਹਿਚਾਣ ਵੀ ਦੱਸਦੇ ਹਾਂ। ਇਹ ਵਿਦਾਊਟ ਪੋਇਜ਼ਨ ਹੁੰਦਾ, ਇਹਦੇ ਵਿੱਚ ਜ਼ਹਿਰ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਤੇ ਇਹਦੀ ਲੈਂਥ 6 ਫੁੱਟ 7 ਫੁੱਟ 8 ਫੁੱਟ 10 ਫੁੱਟ 12 ਫੁੱਟ ਇੱਦਾਂ ਹਾਈਟ ਕਰ ਜਾਂਦਾ ਹੈ। ਇਹ ਰੈਡ ਸਨੇਕ ਹੁੰਦਾ ਜੀ, ਜ਼ਿਮੀਂਦਾਰਾਂ ਦਾ ਦੋਸਤ ਮੰਨਦੇ ਆ। ਇਹ ਚੂਹਿਆਂ ਨੂੰ ਖਤਮ ਕਰਦਾ, ਤਾਂ ਚੂਹੇ ਫਸਲ ਤਬਾਹ ਕਰਦੇ ਨੇ, ਇਸ ਕਰਕੇ ਜ਼ਿਮੀਂਦਾਰ ਦਾ ਦੋਸਤ ਮੰਨਿਆ ਜਾਂਦਾ ਜੀ। ਇਹ ਤੁਹਾਡੇ ਸਾਹਮਣੇ ਅਸੀਂ ਉਹਨਾਂ ਨੂੰ ਜੰਗਲ ਦੇ ਵਿੱਚ ਰਿਲੀਜ਼ ਕਰਾਂਗੇ। ਕਿਤੇ ਵੀ ਇਸੇ ਤਰ੍ਹਾਂ ਦਾ ਸੱਪ ਆਉਂਦਾ, ਸਾਡੇ ਨੰਬਰ ਤੇ ਸਾਨੂੰ ਕਾਲ ਕਰੋ 9851 16964 9815116964। ਸਾਡਾ YouTube ਤੇ ਚੈਨਲ ਹੈ ਜੀ PSD ਸਨੇਕ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਮੈਂਟ ਸ਼ੇਅਰ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਇਸ ਤਰ੍ਹਾਂ ਦੀ ਪਹਿਚਾਣ ਰੱਖਣੀ, ਜੇ ਕਿਸੇ ਦੇ ਘਰੇ ਇਦਾਂ ਦਾ ਸੱਪ ਆਉਂਦਾ ਜੀ, ਇਹਨੂੰ ਕਹਿੰਦੇ ਆ ਰਾਈਟ ਸਨੈਕ, ਚੂਹੇ ਖਾਣ ਵਾਲਾ ਸੱਪ ਕਹਿੰਦੇ ਆ ਜੀ ਇਹਨੂੰ। ਤੇ ਇਹਦੀ ਲੈਂਥ ਦੇਖੋ, ਇਹ ਘੱਟੋ ਘੱਟ ਵੀ ਮੇਰਾ ਖਿਆਲ 6 ਫੁੱਟ ਦੇ ਕਰੀਬ ਹੋਏਗਾ। ਇਹਨੂੰ ਤੁਹਾਡੇ ਸਾਹਮਣੇ ਹੁਣ ਅਸੀਂ ਜੰਗਲ ਦੇ ਵਿੱਚ ਰਿਲੀਜ਼ ਕਰਾਂਗੇ। ਇੱਦਾਂ ਨਹੀਂ ਕਿ ਬਾਈਟ ਨਹੀਂ ਕਰਦਾ, ਬਾਈਟ ਜ਼ਰੂਰ ਕਰਦਾ, ਚਮੜੀ ਤੇ ਇਨਫੈਕਸ਼ਨ ਹੋ ਜਾਂਦਾ, ਕੱਟਦਾ ਬਹੁਤ ਜ਼ਬਰਦਸਤ ਹੈ। ਜਿਸ ਤਰ੍ਹਾਂ ਕੋਬਰਾ ਕੱਟਦਾ, ਕੋਬਰਾ ਕੱਟ ਕੇ ਛੱਡ ਦਿੰਦਾ, ਜਿੱਥੇ ਇਹ ਦੰਦੀ ਵੜਦਾ ਕਿ ਉਹਨਾਂ ਪਾੜ ਕੇ ਰੱਖ ਦਿੰਦਾ ਜੀ। ਇਹਦੇ ਮੂੰਹ ਦੇ ਵਿੱਚ ਬਹੁਤ ਜ਼ਿਆਦਾ ਦੰਦ ਹੁੰਦੇ ਆ, ਤਿੱਖੇ ਹੁੰਦੇ ਆ, ਪਰ ਇਨਸਾਨ ਨੂੰ ਇਹ ਤੋਂ ਬਹੁਤ ਘੱਟ ਖਤਰਾ ਹੁੰਦਾ। ਜੇ ਇਸ ਤਰ੍ਹਾਂ ਦਾ ਕਿਸੇ ਦੇ ਵੀ ਸੱਪ ਆਉਂਦਾ ਤਾਂ ਘਬਰਾਉਣ ਦੀ ਲੋੜ ਨਹੀਂ। ਸਾਡੇ ਨੰਬਰ ਤੇ ਕਾਲ ਕਰੋ 9815116964 9815 16964। ਅਸੀਂ ਨੂੰ ਤੁਹਾਡੇ ਸਾਹਮਣੇ ਜੰਗਲ ਦੇ ਵਿੱਚ ਰਿਲੀਜ਼ ਕਰਾਂਗੇ, ਤਾਂ ਜੋ ਆਪਣੇ ਸਹੀ ਟਿਕਾਣੇ ਤੇ ਚਲਿਆ ਜਾਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡਾ ਚੈਨਲ ਹੈ ਜੀ PSD ਸਨੇਕ। ਇਹਨੂੰ ਹੁਣ ਜੰਗਲ ਦੇ ਵਿੱਚ ਰਿਲੀਜ਼ ਕਰਾਂਗੇ, ਤੇ ਜਿਹੜੇ ਪੋਇਜ਼ਨ ਵਾਲੇ ਸੱਪ ਨੇ, ਇਸ ਤੋਂ ਬਾਅਦ ਤੁਹਾਨੂੰ ਜੋੜਾ ਉਹ ਦਿਖਾਇਆ ਜਾਏਗਾ ਜੀ, ਜਿਹੜੇ ਜ਼ਹਿਰੀਲੇ ਸੱਪ ਹੁੰਦੇ ਆ, ਤੇ ਉਹਨਾਂ ਦੀ ਕੁਝ ਪਹਿਚਾਣ ਵੀ ਦੱਸੀ ਜਾਏਗੀ। ਇਹਨੂੰ ਤੁਹਾਡੇ ਸਾਹਮਣੇ ਅਸੀਂ ਹੁਣ ਜੰਗਲ ਦੇ ਵਿੱਚ ਰਿਲੀਜ਼ ਕਰ ਰਹੇ ਹਾਂ। ਓਕੇ ਜੀ।